Hello and welcome back to our channel HMB Vlogs. So guys, आज ਅਸੀਂ ਤੁਹਾਨੂੰ ਦਿਖਾਵਾਂਗੇ GNDU ਯੂਨੀਵਰਸਿਟੀ ਦੀ ਹੋਲੀ। Guys, ਜਿਹੜੀਆਂ ਮੈਂ ਤੁਹਾਨੂੰ ਕਲਿੱਪਸ ਦਿਖਾ ਰਿਹਾ ਇਹ ਤਾਂ ਹਲੇ ਟ੍ਰੇਲਰ ਨੇ। ਅਸਲੀ ਮੂਵੀ ਤਾਂ 25th ਨੂੰ ਆਊਗੀ ਹੋਲੀ ਵਾਲੇ ਦਿਨ। ਇਹ ਤਾਂ ਅੱਜ ਫਰਾਈਡੇ 22 ਦੀ ਹੈ। Guys, ਜਿਹੜਾ ਵੀ ਇੱਥੇ ਹੋਲੀ ਦਾ ਮਾਹੌਲ ਬਣਿਆ ਮੈਂ ਅੱਜ ਤੁਹਾਨੂੰ ਉਹਦਾ ਵਾਕਿੰਗ ਟੂਰ ਦਿੰਦਾ।